ठेके ते रखे मुलाजमान 36,000 नूं ऐसी कानून बना के पक्का कीता है। लेकिन गवर्नर साहब वालों राजनीतिक कारना करके पहल नूं रोकिया होया है। साडे चीफ सैकटरी साहब दो बार जाके आए हैं, मैं मंत्रियों नूं नाल लेके जाके आया कि फैल नूं क्लीयर करो, लेकिन उन्होंने वालों अजे तक कीती नहीं। हुण असीं सोमवार नूं उन्हां नूं फिर मिलन जा रहे सारे कैबिनेट दे मंत्रियों दे नाल, मैं आप जा रहा। लेकिन जे नहीं करनगे तां इह राजनीति है, ऐसी धरना भी देना पिया तां धरना दे सकदे हैं। लेकिन असी मुलाजम पक्के करने हैं, साडा कानून बनिया होया है, उन्हां दा फर्ज बनता है कि टाइम सिर कानून जिहड़ा बनिया वा उसकी फाइल नूं क्लीयर करे। वह जाण के क्योंकि पहला मैनूं इह सी कि शायद कितें बिजी है, लेकिन हुण मैं भी जाया आया, चीफ सैकटरी भी जाया है, हुण इह राजनीति है। क्योंकि पिछे तो बीजेपी का प्रैशर है, इस तरह उन्हां नूं नहीं करना चाहिए। बट सिद्धू साहब थोड़ी ये सारे सिद्धे फैसले इन्हां ते क्यों कुछ चाहते हैं? कहने केबल कितने हो गया, रेता कितने हो गया, बेअदबी कितने हुई, नशा कितने हो गया, उसी जवाब तो ये सब की है। और ये बुकलेट भी आपने चेक कराई? हाँ, ये बुकलेट भी चेक कराए। देखो मैं फिर कह रहा हूं कि रेता 5.5 रुपए दरिया दे बिकदा है, खड्ड दे बिकदा है। कोई बंदा वीडियो पा दे, मैं उन्होंने 25,000 रुपया सरकार वालों नाम दे रहा अपने वालों नहीं, तो वाकई 5.5 रुपए बिक रहा। दूसरा केबल का जे असी मसला छेड़िया नहीं, सिद्धू साहब ने कानून ये बनाया सी, लेकिन वह अप टू मार्क नहीं बनया। वो भी 2 साल मंत्री रहे, नहीं बनया। लेकिन एक केंद्र का होने करके मैं कहा 100 रुपया बिचो आवाज मैं आके मिले कि जी 150 करो। ऐसी इहदे बारे विचार कर रहे केवल दा कोई सही कानून, क्योंकि केंद्र दे अधिकार खेतर है, साडे अधिकार खेतर है नहीं। इहदे बारे असीं बना रहे। बाकी तुसीं रेते दी गल कीती, तुसीं बेअदबी दी गल कीती, बेअदबी दा केस है जिहड़ा ओ असीं बहुत अग्गे वधा लिया है। पर तुसीं तां अधिकार पहली कंट ते सुलझावांगे, इह तां दरबार साहिब वाली गल सी। मैं दरबार दरबार साहिब दी गल करीए, थोड़ी सरकार ने कहा कि 48 आवर्स दे विच असी एक केस सॉल्व कर देंगे। देखो कपूरथले दे विच गल होई, 48 घंटे दे विच असी हल करके बंदा फड़ के अंदर देता है। जेड़ी हरमंदर साहब च गल होई है उहदे च SGPC इनवॉल्व है। SGPC ने कहा कि ऐसी कमेटी बनानी है, ऐसी धार्मिक भावनावां किसी तरह भी अपना साडा अपना भी अकीदा है हरमंदर साहब दे विच। SGPC उत्ते इलेक्टेड बॉडी है, उन्होंने कहा कि जी असी अपनी आप जांच करानी है, पहले उन्होंने जांच चल रही है। जिमें सानू अगे कहणगे असी अगे वधावांगे गल, लेकिन साडी भी जिम्मेवारी है जिहड़ी असी उसते भज्जांगे नहीं, वह भी असी अपने वालों भी उहदे उत्ते केंद्र सरकार दे नाल मिलके कर रहे। लेकिन SGPC तो असी किसी तरह भी हरिमंदर साहब के मसले के बाहर नहीं जाना चाहते। सिखां दी जमात है, सिखां दा मेन धार्मिक स्थान है, इस करके सरकार नूं बहुत सोच समझ के और अपनी अकीदा सिखी दे विच रख के केस दे फैसले लेने पे। पार्टी ने जिहड़ी मेरी ड्यूटी लगाई है मैं उन्हें निभा रहा, नेक नीति नाल निभा रहा, ईमानदारी नाल निभा रहा, तनदेही नाल निभा रहा। बाकी मैं तो सिद्धू साहब नूं कहा भी जिथे चलूंगा चलूंगी नाल तेरे, टिकटां दो ले ली। मैं तो उन्हां दे नाल मिल के काम करने नूं तैयार हां ते कर भी रहा। बाकी यह है कि पार्टी जिहड़ी हुंदी है वह सरकार की बाड़ हुंदी है, तो पार्टी ने अपनी सरकार नूं उपर चकना हुंदा है, तो मैं अपने वालों हर कुरबानी पार्टी लई हमेशा करन नूं तैयार रहिंदा ते तैयार हाँ। मैनूं जिवें पार्टी कहेगी मैं उस तरह चलना है। लेकिन अज जिहदी जिहड़ी ये है ये सरकार दे कम्मां ते असीं गल कर रहे हैं। बेअदबी दे मतलब मसला जिहड़ा है इहदे नाल कोर्ट भी नाल नाल चलदी है, कोर्ट वालों बड़ियां रिस्ट्रिक्शनां, और तुहानूं पता कि पिछली सरकार ने इहनूं बुरी तरह उलझाया होया, सानूं उधर भी पूरी लड़ाई देनी पै रही है। हुण भी एक बंदे ने 164 दे बयान दित्ते बाबे दे खिलाफ, उहदे विच असीं बाबे दे ब्रंट ले, बाबे दे बंदे जाके स्टे लियाए। कोर्ट ने सानू कहता तुसी इनू अरे
ਇਹਦੀ ਕਸਟੋਡੀਅਲ ਇੰਟਰੋਗੇਸ਼ਨ ਨਹੀਂ ਕਰ ਸਕਦੇ, ਜੇਲ੍ਹ ਜਾ ਕੇ ਪੁੱਛ ਲਓ। ਅਸੀਂ ਜਾ ਕੇ ਉੱਥੇ ਪੁੱਛਿਆ, ਜਿਹੜੀ ਸਿੱਟ ਹੈ ਉਹਨੇ ਜੋ ਮੈਨੂੰ ਦੱਸਿਆ ਗਿਆ ਸਿੱਟ ਵੱਲੋਂ, ਉੱਥੇ ਜਾ ਕੇ ਪੁੱਛਿਆ, ਉਹਨੇ ਸੈਟਿਸਫੈਕਟਰੀ ਜਵਾਬ ਨਹੀਂ ਦਿੱਤੇ। ਇਹ ਗੱਲਾਂ ਮੈਨੂੰ ਜੋ ਪਤਾ ਲੱਗੀਆਂ ਮੈਂ ਤੁਹਾਨੂੰ ਉਹ ਦੱਸ ਰਿਹਾ। ਉੱਥੋਂ ਟੀਮ ਨੂੰ ਪੁੱਛਣ ਗਏ, ਤਿੰਨ ਵਾਰ ਟੀਮ ਨਹੀਂ ਮਿਲੀ, ਅਲਟੀਮੇਟਲੀ ਇੱਕ ਬਜ਼ੁਰਗ ਆਦਮੀ ਮਿਲਿਆ। ਹੁਣ ਫਿਰ ਬਾਬੇ ਤੋਂ ਅਸੀਂ ਕੋਰਟ ਵਿੱਚ ਕਿਹਾ ਕਿ ਸਾਨੂੰ ਇਹਦੀ ਕਸਟੋਡੀਅਲ ਇੰਟਰੋਗੇਸ਼ਨ ਦਿਓ, ਇਹ ਸਾਨੂੰ ਸਹੀ ਜਵਾਬ ਨਹੀਂ ਦੇ ਰਹੇ। ਅਸਲ ਦੇ ਵਿੱਚ ਇੱਕ ਹੋਰ ਵੀਡੀਓ ਘੁੰਮ ਰਹੀ ਹੈ, ਇੱਕ ਲੇਡੀ ਕਹਿ ਰਹੀ ਹੈ ਕਿ ਜੀ ਸੁਖਬੀਰ ਬਾਦਲ ਤੇ ਉਹ ਤਿੰਨ ਬੰਦੇ ਜਿਹੜੇ ਭਗੌੜੇ ਇਹ ਆਪਸ ਦੇ ਵਿੱਚ ਇਕੱਠੇ। ਇਹ ਗੱਲਾਂ ਸਾਰੀਆਂ ਸਾਹਮਣੇ ਆਉਣੀਆਂ। ਸੁਖਬੀਰ ਬਾਦਲ ਦਾ, ਅਕਾਲੀ ਦਲ ਦਾ ਇਹਦੇ ਚ ਕਿਆ ਰੋਲ ਹੈ, ਬਾਬੇ ਦਾ ਕਿਆ ਰੋਲ ਹੈ, ਇਹ ਸਾਰਾ ਸਾਹਮਣੇ ਦਿਖ ਰਿਹਾ। ਲੇਕਿਨ ਇਹਨੂੰ ਸਾਹਮਣੇ ਲਿਆਉਣ ਵਾਸਤੇ ਅਜੇ ਕੋਰਟ ਦੀਆਂ ਅੜਚਣਾਂ ਹੈ, ਉਹਨਾਂ ਨੂੰ ਪਾਸੇ ਕਰਕੇ ਅਸੀਂ ਅੱਗੇ ਵਧ ਰਹੇ। ਸਿੱਟ ਅੱਗੇ ਵਧ ਰਹੀ ਹੈ ਇੰਡੀਪੈਂਡੈਂਟਲੀ, ਜੋ ਮੈਨੂੰ ਉਹਨਾਂ ਨੇ ਦੱਸਿਆ ਉਸ ਤਰੀਕੇ ਨਾਲ ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੱਤੀ ਕਿ ਕਿਸੇ ਕ੍ਰਿਮੀਨਲ ਨੂੰ ਫੜਨ ਦਾ ਤਰੀਕਾ ਕਿਆ ਹੈ। ਕਿਸੇ ਕ੍ਰਿਮੀਨਲ ਨੂੰ ਜੇ ਕਿਸੇ ਨੇ ਕੋਈ ਕ੍ਰਾਈਮ ਕਰਿਆ, ਉਹਨੂੰ ਤੁਸੀਂ ਸਭ ਤੋਂ ਪਹਿਲਾਂ ਤਾਂ ਪਰਚਾ ਹੀ ਦਿਓਗੇ ਨਾ, ਜਿਹੜੀ ਉਹਨੇ ਗਲਤ ਗੱਲ ਕਰੀ ਹੈ। ਔਰ ਅਸੀਂ ਤਾਂ ਪਰਚਾ ਵੀ ਕੋਰਟ ਦੀਆਂ ਹਦਾਇਤਾਂ ਤੇ ਕੀਤਾ ਹੈ। ਕੋਰਟ ਨੇ ਜਿਹੜੀ ਐਸਟੀਐਫ ਹੈ ਉਹਦੇ ਹੈੱਡ ਨੂੰ ਕਿਹਾ ਕਿ ਸਾਨੂੰ ਇਸ ਚੀਜ਼ ਦੀ ਰਿਪੋਰਟ ਦਿਓ, ਇਹਦੀ ਇਨਵੋਲਵਮੈਂਟ ਕਿਹਦੀ ਕਿੰਨੀ ਹੈ। ਉਹਦੇ ਵਿੱਚ ਉਹਦੀ ਇਨਵੋਲਵਮੈਂਟ ਆਈ, ਉਹਨਾਂ ਨੇ ਕੋਰਟ ਵਿੱਚ ਜਮ੍ਹਾਂ ਕਰਾਈ। ਕੋਰਟ ਨੇ ਕਿਹਾ ਤੁਸੀਂ ਇਹਦੇ ਤੇ ਕਾਰਵਾਈ ਕਰੋ, ਹਾਈ ਕੋਰਟ ਦੇ ਆਦੇਸ਼ ਹੈ, ਹਾਈ ਕੋਰਟ ਦੇ ਆਦੇਸ਼ ਪਰ ਅਸੀਂ ਐਫਆਈਆਰ ਕੀਤੀ ਹੈ। ਐਸਟੀਐਫ ਦੀ ਪੂਰੀ ਰਿਪੋਰਟ ਐਫਆਈਆਰ ਦੇ ਵਿੱਚ ਦਰਜ ਹੈ, ਰਿਪੋਰਟ ਤੇ ਹੀ ਦਾ ਹੀ ਪਰਚਾ ਬਣਿਆ ਤੇ ਉਹ ਪਰਚੇ ਤੇ ਕਾਰਵਾਈ ਹੋ ਰਹੀ ਹੈ। ਇਹ ਕਹਿੰਦੇ ਸੀ ਜਮਾਂ ਹੀ ਮਤਲਬ ਪਹਿਲਾਂ ਹੀ ਜਦ ਪਤਾ ਲੱਗ ਗਿਆ ਆਮ ਆਦਮੀ ਵਾਲਿਆਂ ਨੂੰ ਕਿ ਜੀ ਇਹ ਤਾਂ ਪਰਚਾ ਹੋਣ ਲੱਗਿਆ, ਉਹਨਾਂ ਨੇ ਕਹਿਤਾ ਬੋਧਾ ਪਰਚਾ ਕਰਨਗੇ। ਜੇ ਬੋਧਾ ਪਰਚਾ ਹੁੰਦਾ ਤਾਂ ਡਿਸਟ੍ਰਿਕਟ ਕੋਰਟ ਚ ਰੱਦ ਹੋ ਜਾਣਾ ਸੀ, ਹੋ ਜਾਣਗੇ ਸੈਟਿਸਫਾਈ। ਮੈਂ ਤੁਹਾਨੂੰ ਦੱਸਦਾ ਇੱਕ ਸ਼ੇਅਰ ਹੈ, ਇੱਕ ਸ਼ੇਅਰ ਹੈ ਕਿ ਆਤੇ ਆਤੇ ਆਏਗਾ ਦਿਲ ਕੋ ਕਰਾਰ, ਜਾਤੇ ਜਾਤੇ ਬੇਕਰਾਰੀ ਜਾਏਗੀ। ਫਿਕਰ ਨਾ ਕਰੋ, ਘਰ ਸਾਰੇ ਮਸਲੇ ਹੱਲ ਕਰ ਦੇਣੇ। ਸੀਐਮ ਸਾਹਿਬ, ਮੈਂ ਕਹਿ ਤਾਂ ਦਿੱਤਾ ਆਤੇ ਆਤੇ ਆਏਗਾ ਦਿਲ ਕੋ ਕਰਾਰ, ਜਾਤੇ ਜਾਤੇ ਬੇਕਰਾਰੀ ਜਾਏਗੀ। ਕੈਪਟਨ ਅਮਰਿੰਦਰ ਸਿੰਘ ਜੀ ਔਰ ਪੁਰਾਣੇ ਜਿੰਨੇ ਸੀਐਮ ਰਹੇ, ਇਹਨਾਂ ਪਾਸ ਓਐਸਡੀਆਂ ਦੀ ਇੰਨੀ ਫੌਜ ਸੀ ਕਿ ਖਰਚੇ ਉਹਨਾਂ ਵਿੱਚ ਬਹੁਤ ਹੋ ਜਾਂਦੇ ਸੀ। ਮੇਰਾ ਕੋਈ ਓਐਸਡੀ ਨਹੀਂ ਹੈ। ਫਿਰ ਉਹਨਾਂ ਦੇ ਪੋਲੀਟੀਕਲ ਸਲਾਹਕਾਰ ਬਹੁਤ ਸੀ, ਚਹਿਲ ਸਾਹਿਬ ਤੋਂ ਲੈ ਕੇ ਪਤਾ ਨਹੀਂ ਕਿੰਨੇ ਗਣਾ ਆਦਮਾ ਤੁਹਾਨੂੰ, ਉਹਨਾਂ ਦਾ ਨੂੰ ਗਨਮੈਨ, ਉਹਨਾਂ ਦੀਆਂ ਤਨਖਾਹਾਂ, ਉਹਨਾਂ ਦੇ ਦਫ਼ਤਰੀ ਅਮਲੇ, ਪਤਾ ਨਹੀਂ ਕਿਆ ਕਿਆ। ਫੌਜ ਓਐਸਡੀਆਂ ਦੀ ਸੀ, ਫੌਜ ਸਲਾਹਕਾਰਾਂ ਦੀ ਸੀ, ਮੇਰਾ ਕੋਈ ਸਲਾਹਕਾਰ ਨਹੀਂ। ਇੱਕ ਮਿੰਟ ਪੂਰੀ ਗੱਲ ਸੁਣ ਲਓ, ਮੇਰਾ ਕੋਈ ਵੀ ਸਲਾਹਕਾਰ ਨਹੀਂ। ਤੁਸੀਂ ਦੇਖ ਲਓ ਕਾਗਜ਼ਾਂ ਦੇ ਵਿੱਚ, ਤੁਸੀਂ ਪੱਤਰਕਾਰ ਹੋ, ਮੇਰਾ ਕੋਈ ਓਐਸਡੀ ਨਹੀਂ, ਮੇਰਾ ਕੋਈ ਪੀਏ ਨਹੀਂ। ਮੈਂ ਆਪੇ ਆਪਣਾ ਪੀਏ, ਮੈਂ ਆਪੇ ਆਪਣਾ ਓਐਸਡੀ ਹੈ, ਮੈਂ ਆਪੇ ਆਪਣਾ ਸਲਾਹਕਾਰ ਹੈ, ਬਾਕੀ ਤੁਹਾਡੇ ਵਰਗੇ ਭਰਾ ਸਲਾਹ ਦੇ ਦਿੰਦੇ ਹੈ। ਤੇ ਮੈਂ ਆਪਣੀ ਕੋਠੀ ਬਦਲੀ ਨਹੀਂ, ਮੈਂ ਉਸੇ ਵਿੱਚ ਰਹਿੰਦਾ ਜਿਹੜੀ 46 ਨੰਬਰ ਮੇਰੇ ਕੋਲ ਪਹਿਲਾਂ ਸੀ, ਮੈਂ ਉਹੀ ਹੈ। ਮੈਂ ਸੀਐਮ ਵਾਲੀ ਕੋਠੀ ਵਿੱਚ ਵੀ ਨਹੀਂ ਗਿਆ। ਇਹ ਜਿਹੜਾ ਲੁਧਿਆਣੇ ਦੇ ਵਿੱਚ ਬਲਾਸਟ ਹੋਇਆ, ਇਹਦਾ ਅਸੀਂ ਬੰਦਾ ਸ਼ਨਾਖਤ ਕਰ ਲਈਏ ਜਿਹੜਾ ਉੱਥੇ ਮਰਿਆ, ਜਿਹਨੇ ਬਲਾਸਟ ਕੀਤਾ। ਉਹ ਖੰਨੇ ਦੇ ਕੋਲ ਦਾ ਇੱਕ ਪੁਲਿਸ ਕਰਮਚਾਰੀ, ਜਿਹੜੇ ਨੂੰ ਪੁਲਿਸ ਨੇ ਚਿੱਟੇ ਡਰੱਗ ਦੇ ਕੇਸ ਦੇ ਵਿੱਚ ਕੱਢਿਆ ਹੋਇਆ, ਉਹ ਬੰਦੇ ਨੇ ਇਹ ਕੰਮ ਕੀਤਾ ਤੇ ਉਹਦੀ ਸ਼ਨਾਖਤ ਹੋ ਗਈ ਹੈ। ਇਸ ਦੇ ਕੇਸ ਦੇ ਡਰੱਗ ਦੇ ਜਿਹੜੇ ਬੜੇ ਸਰਗਣਾ ਹੈ ਉਹਨਾਂ ਵੱਲੋਂ ਵੀ ਇਹ ਇਸ਼ਾਰਾ ਕਰਦਾ। ਇਸ ਕਰਕੇ ਇਹਦੇ ਪੰਜਾਬ ਵਿੱਚ ਵੀ ਜਿਹੜਾ ਹੈ, ਹੋ ਸਕਦੀਆਂ ਬਾਹਰ ਵੀ ਹੋਣ। ਬਾਹਰ ਤੇ ਜਿਹੜੇ ਇੱਧਰ ਭਾਈ ਸਾਹਿਬ ਕਹਿ ਰਹੇ, ਇਹ ਕੋਈ ਪਹਿਲੀ ਵਾਰ ਨਹੀਂ ਹੈ, ਉਹ ਅੱਗੇ ਵੀ ਇਸ ਤਰ੍ਹਾਂ ਹੀ ਬੋਲਦਾ ਰਹਿੰਦਾ। ਇਹਦਾ ਸਾਡੇ ਤੇ ਕੋਈ ਬਹੁਤਾ ਅਸਰ ਨਹੀਂ ਹੈ, ਲੇਕਿਨ ਪੰਜਾਬ ਸਰਕਾਰ ਲੋ ਐਂਡ ਆਰਡਰ ਤੇ ਪੂਰਾ ਕੰਟਰੋਲ ਹੈ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਡਰ ਦੀ ਭਾਵਨਾ ਨਹੀਂ ਹੋਣੀ ਚਾਹੀਦੀ, ਨਾ ਹੀ ਹੈ ਤੇ ਨਾ ਹੀ ਅਸੀਂ ਰਹਿਣ ਦੇਵਾਂਗੇ। ਹਰ ਤਰੀਕੇ ਨਾਲ ਪੰਜਾਬ ਸਰਕਾਰ ਸਖਸ਼ਮ ਹੈ ਹਰ ਤਰ੍ਹਾਂ ਦੇ ਖਤਰੇ ਦੇ ਨਾਲ ਜੂਝਣ ਵਾਸਤੇ। ਤੇ ਅਸੀਂ ਸਾਰਿਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਆਪਸੀ ਭਾਈਚਾਰਾ,
ਸਾਡਾ ਹਮੇਸ਼ਾ ਤੇ ਬਣਿਆ ਹੋਇਆ ਇਸੇ ਤਰ੍ਹਾਂ ਬਣਿਆ ਰਹਿਣਾ ਰਹੇ ਤੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਅਜਿਹੇ ਬੰਦੇ ਦੇਸ਼ ਨੂੰ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਡਿਸਟਰਬ ਕਰਨ ਦੀ, ਲੇਕਿਨ ਦੇਸ਼ ਸਾਡਾ ਏਕਤਾ ਔਰ ਅਖੰਡਤਾ ਦੇ ਨਾਲ ਮਜ਼ਬੂਤ ਹੈ ਤੇ ਅਸੀਂ ਮਜ਼ਬੂਤੀ ਦੇ ਨਾਲ ਹੀ ਰਹਾਂਗੇ ਤੇ ਇਸੇ ਤਰ੍ਹਾਂ ਅੱਗੇ ਵਧਦੇ ਰਹਾਂਗੇ। ਜੇ ਤੁਸੀਂ ਕਹਿ ਰਹੇ ਕਿ ਮੈਨੂੰ ਖਤਰਾ ਹੈ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੈਨੂੰ ਕੋਈ ਖਤਰਾ ਨਹੀਂ ਹੈ, ਨਾ ਮੈਨੂੰ ਕਿਸੇ ਦੀ ਪਰਵਾਹ ਹੈ ਗਲਤ ਆਂਸਰ ਦੀ। ਜਿਹੜੇ ਚੰਗੇ ਆਂਸਰ ਹੈ ਉਹਨਾਂ ਦੀ ਮੈਂ ਹਮੇਸ਼ਾ ਪਰਵਾਹ ਕਰਦਾ।